ਪਰਫਾਰਮੈਂਸ ਲੈ ਕੇ ਆ ਰਿਹਾ ਬੱਚਾ ਨੀਰਜ। ਸਭ ਤੋਂ ਪਹਿਲਾਂ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਨੀਰਜ ਕੁਮਾਰ ਹੈ ਅਤੇ ਮੈਂ ਜ਼ਿਲ੍ਹਾ ਜਲੰਧਰ ਨੂੰ ਬਿਲੋਂਗ ਕਰਦਾ ਹਾਂ। ਅੱਜ ਦਾ ਜੋ ਵਿਸ਼ਾ ਹੈ ਜਿਸ ਉੱਤੇ ਮੈਂ ਆਪਣੇ ਵਿਚਾਰ ਤੁਹਾਡੇ ਸਾਹਮਣੇ ਪੇਸ਼ ਕਰੂੰਗਾ, ਉਹ ਹੈ ਵੱਧਦੀ ਗਰਮੀ। ਗਰਮੀ ਕਿਉਂ ਵੱਧ ਰਹੀ ਹੈ, ਕੀ ਕਾਰਨ ਹੈ? ਜਿੱਥੇ ਗਰਮੀ ਦਾ ਟੈਂਪਰੇਚਰ 35 ਤੋਂ 40 ਡਿਗਰੀ ਹੁੰਦਾ ਸੀ, ਹੁਣ ਟੈਂਪਰੇਚਰ 45 ਤੋਂ 50 ਡਿਗਰੀ ਹੋ ਰਿਹਾ ਹੈ। ਪਹਿਲਾ ਕਾਰਨ ਡੀਫੋਰੈਸਟੇਸ਼ਨ, ਰੁੱਖਾਂ ਦਾ ਵੱਢਣਾ। ਹੁਣ ਆਪਾਂ ਨੂੰ ਪਤਾ ਹੈ ਕਿ ਇੰਡੀਆ ਚਾਈਨਾ ਨੂੰ ਕੱਟ ਕੇ ਇਨ ਦਾ ਟਰਮਸ ਆਫ ਪਾਪੂਲੇਸ਼ਨ ਨੰਬਰ 1 'ਤੇ ਪਹੁੰਚ ਗਿਆ। ਜਦੋਂ ਪਾਪੂਲੇਸ਼ਨ ਵੱਧਦੀ ਹੈ ਤਾਂ ਸਾਨੂੰ ਰੈਜੀਡੈਂਸ਼ੀਅਲ ਏਰੀਆ ਅਤੇ ਫਾਰਮਿੰਗ, ਮਤਲਬ ਰਹਿਣ ਯੋਗ ਏਰੀਆ ਅਤੇ ਫਾਰਮਿੰਗ ਯੋਗ ਏਰੀਆ ਵਧਾਉਣਾ ਪੈਂਦਾ। ਜਦੋਂ ਉਹ ਵਧਾਉਣਾ ਪੈਂਦਾ ਹੈ ਤਾਂ ਕੰਪਨੀਜ਼ ਅਤੇ ਸਰਕਾਰ ਕੀ ਕਰਦੀਆਂ, ਉਹ ਜੰਗਲ ਕੱਟਦੀਆਂ, ਰੁੱਖ ਕੱਟਦੀਆਂ। ਜਦੋਂ ਜੰਗਲ ਦੇ ਰੁੱਖ ਕੱਟੇ ਜਾਂਦੇ ਆ ਤਾਂ ਕੀ ਹੁੰਦਾ, ਟੈਂਪਰੇਚਰ 'ਚ ਵਾਧਾ ਹੁੰਦਾ ਹੈ, ਕਾਰਬਨ ਡਾਈਆਕਸਾਈਡ ਦੀ ਮਾਤਰਾ ਵੱਧਦੀ ਹੈ ਅਤੇ ਟੈਂਪਰੇਚਰ ਵੱਧਦਾ ਹੈ। ਦੂਜਾ ਕਾਰਨ ਏਸੀ ਦੀ ਵੱਧ ਵਰਤੋਂ ਕਰਨੀ। ਹੁਣ ਆਪਾਂ ਕਹਾਂਗੇ ਏਸੀ ਦੀ ਵੱਧ ਵਰਤੋਂ ਨਾਲ ਕੀ ਕੀ ਟੈਂਪਰੇਚਰ 'ਚ ਇਜ਼ਾਫਾ ਹੁੰਦਾ ਹੈ। ਅਸੀਂ ਏਸੀ ਥੱਲੇ ਬੈਠੇ ਹਾਂ, ਸਾਨੂੰ ਏਸੀ ਦੀ ਵਧੀਆ ਹਵਾ ਮਿਲਣ ਦੀ ਆ, ਠੰਡੀ ਹਵਾ ਮਿਲਣ ਦੀ ਆ, ਪਰ ਏਸੀ ਬਹੁਤ ਜ਼ਿਆਦਾ ਹੀਟ ਪ੍ਰੋਡਿਊਸ ਕਰਦਾ ਉਹਦੀ ਬੈਕ ਸਾਈਡ ਤੋਂ, ਜਿਹਨਾਂ ਟੈਂਪਰੇਚਰ ਵਿੱਚ ਇਜ਼ਾਫਾ ਹੁੰਦਾ। ਤੀਜਾ ਕਾਰਨ ਪਰਾਲੀ ਨੂੰ ਅੱਗ ਲਾਉਣਾ। ਹੁਣ ਪਰਾਲੀ ਨੂੰ ਅੱਗ ਲਾਉਣ ਦੇ ਖਿਲਾਫ ਸਰਕਾਰ ਬਹੁਤ ਸਾਰੇ ਸਟ੍ਰਿਕਟ ਐਕਸ਼ਨਸ ਲੈ ਰਹੀ ਹੈ ਉਹਨਾਂ ਕਿਸਾਨਾਂ ਦੇ ਜੋ ਕਿ ਪਰਾਲੀ ਨੂੰ ਅੱਗ ਲਾਉਂਦੇ ਆ, ਪਰ ਉਹ ਕਿਸਾਨ ਹਾਲੇ ਵੀ ਨਹੀਂ ਸਮਝਦੇ ਇਸ ਗੱਲ ਨੂੰ, ਉਹ ਪਰਾਲੀ ਨੂੰ ਅੱਗ ਲਾਉਂਦੇ ਆ ਆਪਣਾ ਖਰਚਾ ਬਚਾਉਣ, ਜਿਹਨਾਂ ਕਿ ਜਿਹੜਾ ਟੈਂਪਰੇਚਰ ਆ ਉਹ ਵੱਧਦਾ। ਹੁਣ ਇਹਦੇ ਉਪਾਅ ਕੀ ਹੋ ਸਕਦੇ ਆ? ਪਹਿਲਾ ਉਪਾਅ ਰੀਫੋਰੈਸਟੇਸ਼ਨ। ਹੁਣ ਰੀਫੋਰੈਸਟੇਸ਼ਨ ਦਾ ਮਤਲਬ ਆ ਦਰੱਖਤਾਂ ਨੂੰ ਲਾਉਣਾ। ਇੱਕ ਫੈਕਟ ਆ, ਜਿੱਥੇ ਜਿੱਥੇ ਦਰੱਖਤ ਹੁੰਦੇ ਆ ਟੈਂਪਰੇਚਰ ਉੱਥੇ ਘੱਟਦਾ ਆ, ਉਹ ਜਗ੍ਹਾ ਠੰਡੀ ਹੁੰਦੀ ਆ। ਹੁਣ ਜੇ ਤੁਹਾਡੇ ਘਰ ਦਰੱਖਤ ਲੱਗੇ ਹੋਏ ਆ, ਤਾਂ ਤੁਹਾਨੂੰ ਪਹਿਲਾਂ ਤਾਂ ਜੇ ਫਰੂਟ ਵਾਲਾ ਦਰੱਖਤ ਲੱਗਾ ਤੁਹਾਨੂੰ ਫਰੂਟ ਦਊਗਾ, ਤੁਹਾਨੂੰ ਛਾਂ ਦਊਗਾ, ਤੁਹਾਨੂੰ ਠੰਡੀ ਹਵਾ ਦਊਗਾ, ਅਤੇ ਤੁਹਾਡਾ ਜਿਹੜਾ ਆਲੇ ਦੁਆਲੇ ਦਾ ਟੈਂਪਰੇਚਰ ਉਹਨੂੰ ਘਟਾਊਗਾ, ਤੁਹਾਡੇ ਆਲੇ ਦੁਆਲੇ ਨੂੰ ਠੰਡਾ ਕਰੂਗਾ। ਦੂਜਾ, ਘੱਟ ਤੋਂ ਘੱਟ ਏਸੀ ਦੀ ਵਰਤੋਂ ਕਰਨੀ। ਹੁਣ ਤੁਸੀਂ ਸੋਚੋਗੇ ਕਿ ਜੇ ਘੱਟ ਤੋਂ ਘੱਟ ਏਸੀ ਦੀ ਵਰਤੋਂ ਕਰਨੀ ਹੈ ਤਾਂ ਯੂਜ਼ ਕੀ ਕਰਨਾ, ਕਿਉਂਕਿ ਫੈਨਸ ਤਾਂ ਇੰਨੀ ਹਵਾ ਦਿੰਦੇ ਨਹੀਂ, ਹੁਣ ਦੀ ਟੈਂਪਰੇਚਰ ਬਹੁਤ ਜ਼ਿਆਦਾ। ਆਪਾਂ ਕੀ ਕਰ ਸਕਦੇ ਹਾਂ? ਵਾਟਰ ਕੂਲਰ, ਸੀਲਿੰਗ ਵਾਟਰ ਕੂਲਰਸ, ਉਹਨਾਂ ਦੀ ਵਰਤੋਂ ਕਰ ਸਕਦੇ ਹਾਂ। ਉਹਨਾਂ ਕੀ ਹੋਵੇਗਾ ਕਿ ਉਹ ਉਹਨੂੰ ਹੀਟ ਵੀ ਨਹੀਂ ਪ੍ਰੋਡਿਊਸ ਕਰੂਗੇ ਅਤੇ ਆਪਾਂ ਨੂੰ ਜਿਹੜੀ ਗਰਮੀ ਤੋਂ ਨਿਜ਼ਾਤ ਦੇਣਗੇ। ਤੀਸਰਾ, ਪਰਾਲੀ ਨੂੰ ਅੱਗ ਲਾਉਣਾ। ਹੁਣ ਜਦੋਂ ਪਰਾਲੀ ਨੂੰ ਆਪਾਂ ਅੱਗ ਲਾਉਂਦੇ ਹਾਂ ਤਾਂ ਉਹਦੀ ਬਜਾਏ ਆਪਾਂ ਕੀ ਕਰ ਸਕਦੇ ਹਾਂ? ਉਹਦੀ ਬਜਾਏ ਆਪਾਂ ਜਿਹੜੀ ਪਰਾਲੀ ਨੂੰ ਉਹਨੂੰ ਖੇਤ ਵਿੱਚ ਵਾਹ ਸਕਦੇ ਹਾਂ। ਉਹਨਾਂ ਕੀ ਹੋਵੇਗਾ, ਪਹਿਲੀ ਤਾਂ ਸੋਇਲ ਦੀ ਫਰਟੀਲਿਟੀ ਨੂੰ ਨੁਕਸਾਨ ਨਹੀਂ ਹੋਊਗਾ, ਦੂਜਾ ਆਪਾਂ ਕਾਨੂੰਨ ਦੇ ਖਿਲਾਫ਼ ਵੀ ਨਹੀਂ ਜਾਵਾਂਗੇ ਅਤੇ ਟੈਂਪਰੇਚਰ ਨੂੰ ਵਧਣ ਤੋਂ ਰੋਕ ਸਕਦੇ ਹਾਂ। ਹੁਣ ਲਾਸਟ ਵਿੱਚ ਮੇਰੀ ਇੱਕ ਰਿਕੁਐਸਟ ਤੁਹਾਡੇ ਸਾਰਿਆਂ ਸਾਹਮਣੇ, ਹੁਣ ਪਤਾ ਹੈ ਇਹ ਸਾਰਾ ਗਰਮੀ ਜਿਹੜੀ ਵੱਧ ਰਹੀ ਹੈ ਇਹ ਕਿਹਦੇ ਕਰਕੇ ਵੱਧ ਰਹੀ ਹੈ? ਸਾਡੇ ਇਨਸਾਨਾਂ ਕਰਕੇ, ਜੋ ਕਿ ਪੰਛੀਆਂ ਜਾਨਵਰਾਂ ਦੋਨਾਂ ਨੂੰ ਪ੍ਰਭਾਵਿਤ ਕਰ ਰਹੀ ਹੈ। ਅਤੇ ਅਸੀਂ ਹੁਣ ਪੰਛੀਆਂ ਅਤੇ ਜਾਨਵਰਾਂ ਲਈ ਕਰ ਕੀ ਸਕਦੇ ਹਾਂ? ਅਸੀਂ ਪੰਛੀਆਂ ਲਈ ਆਪਣੇ ਘਰ ਦੇ ਬਨੇਰੇ ਆ ਉਹਨਾਂ 'ਤੇ ਪਾਣੀ ਅਤੇ ਦਾਣਾ ਰੱਖ ਸਕਦੇ ਹਾਂ। ਜਿਨ੍ਹਾਂ ਦੇ ਘਰ ਰੋਡ ਸਾਈਡ ਉੱਤੇ ਆ ਉਹ ਆਪਣੇ ਜਿਹੜੇ ਘਰ ਆ ਘਰਾਂ ਦੇ ਬਾਹਰ ਬਾਲਟੀ 'ਚ ਪਾਣੀ ਰੱਖ ਸਕਦੇ ਆ, ਜਿਨ੍ਹਾਂ ਆਵਾਰਾ ਪਸ਼ੂ ਪਾਣੀ ਪੀ ਸਕਣ। ਪਹਿਲਾਂ ਤਾਂ ਚਲੋ ਨਾਲੀਆਂ ਹੁੰਦੀਆਂ ਸੀ, ਜਾਨਵਰ ਉਹ 'ਚੋਂ ਪਾਣੀ ਪੀ ਲੈਂਦੇ ਸੀ, ਹੁਣ ਸੀਵਰੇਜ ਪੈ ਗਏ, ਐਸੀ ਉਹਨਾਂ ਨੂੰ ਪਾਣੀ ਨਹੀਂ ਮਿਲਦਾ ਪੀਣ ਨੂੰ। ਇਹ ਸਾਰੇ ਉਹ ਮਤਲਬ ਇਹ ਸਾਰੇ ਉਹ ਚੀਜ਼ਾਂ ਜਿਨ੍ਹਾਂ ਨੂੰ ਆਪਾਂ ਅਪਣਾ ਕੇ ਗਰਮੀ ਤੋਂ ਨਿਜਾਤ ਪਾ ਸਕਦੇ ਹਾਂ ਅਤੇ ਜਾਨਵਰਾਂ ਅਤੇ ਪੰਛੀਆਂ ਨੂੰ ਵੀ ਗਰਮੀ ਤੋਂ ਬਚਾ ਸਕਦੇ ਹਾਂ। ਇਹਨਾਂ ਸ਼ਬਦਾਂ ਨਾਲ ਹੀ ਮੈਂ ਆਪਣੀ ਸਪੀਚ ਨੂੰ ਵਿਰਾਮ ਦਿੰਦਾ ਹਾਂ। ਧੰਨਵਾਦ, ਥੈਂਕ ਯੂ ਫੋਰ ਲਿਸਨਿੰਗ ਮੀ। KKHD ਇਹ ਅਖਬਾਰ 'ਚ ਵੀ KKHD ਦੀ ਐਡ ਹੈ, ਮੈਗਜ਼ੀਨ ਵਿੱਚ ਵੀ, ਹਰ ਪੇਜ 'ਤੇ KKHD, ਫੇਸਬੁੱਕ ਦੇਖਿਆ KKHD, ਯੂਟਿਊਬ ਦੇਖਿਆ ਉਹ 'ਚ ਵੀ KKHD। ਮੈਂ ਵੀ ਕੱਲ੍ਹ ਇੰਸਟਾਗ੍ਰਾਮ 'ਤੇ ਦੇਖਿਆ ਸੀ, ਉਹਦੇ ਉੱਤੇ ਵੀ KKHD ਦੀ ਐਡ ਆ ਰਹੀ ਸੀਗੀ। ਇਹ KKHD ਕੀ ਹੈਗਾ? ਤੁਹਾਨੂੰ ਪਤਾ ਹੀ ਨਹੀਂ KKHD ਦਾ ਮਤਲਬ ਕਿਸਨੇ
ਕਿੰਨਾ ਹੈ ਦਮ, ਕਿਸਮੇ ਕਿਤਨਾ ਹੈ ਦਮ, ਦੁਨੀਆ ਦੇ ਸਾਹਮਣੇ ਆਪਣਾ ਟੈਲੈਂਟ ਦਿਖਾਉਣ ਲਈ ਇਹ ਸਭ ਤੋਂ ਵਧੀਆ ਟੈਲੈਂਟ ਸ਼ੋਅ ਹੈ। ਤੇ ਸਭ ਤੋਂ ਇੰਟਰਸਟਿੰਗ ਗੱਲ KKHD ਵਾਲੇ ਸਾਨੂੰ ਟ੍ਰੇਨਿੰਗ ਵੀ ਦਿੰਦੇ ਨੇ ਤੇ ਬੱਚਿਆਂ ਨੂੰ ਇੱਕ ਪਲੇਟਫਾਰਮ ਵੀ ਦਿੰਦੇ ਨੇ। ਇਹਨਾਂ ਦਾ ਨੰਬਰ ਕੀ ਹੈ? 9417733733 9417733733।